Hello, learners. Welcome to the Bookworm Paradise, a hub for easy and effective learning. Today, we'll be covering Class 8th SST Civics, Chapter number 1, that is the Indian Constitution. So, what is Indian Constitution? We all know that most of the countries in world have a constitution. ਆਪਣੇ ਦੇਸ਼ ਦੇ ਵਿੱਚ ਆਪਣੀ ਦੁਨੀਆ ਦੇ ਵਿੱਚ ਬਹੁਤ ਸਾਰੀਆਂ ਇੱਦਾਂ ਦੀਆਂ ਕੰਟਰੀਜ਼ ਨੇ ਇੱਦਾਂ ਦੇ ਦੇਸ਼ ਨੇ ਜਿਨ੍ਹਾਂ ਦੇ ਵਿੱਚ ਕੌਨਸਟੀਟਿਊਸ਼ਨ ਹੈਗਾ ਬਟ ਇਟ ਇਜ਼ ਨਾਟ ਨੈਸੈਸਰੀ ਦੈਟ ਆਲ ਦੀ ਕੰਟਰੀਜ਼ ਦੈਟ ਹੈਵ ਕੌਨਸਟੀਟਿਊਸ਼ਨ ਆਰ ਡੈਮੋਕ੍ਰੇਟਿਕ ਬਟ ਇਹ ਜ਼ਰੂਰੀ ਨਹੀਂ ਹੈਗਾ ਕਿ ਜਿੰਨੀਆਂ ਵੀ ਕੰਟਰੀਜ਼ ਦੇ ਕੋਲ ਆਪਦਾ ਕੌਨਸਟੀਟਿਊਸ਼ਨ ਹੈਗਾ ਵੀ ਉਹ ਡੈਮੋਕ੍ਰੇਟਿਕ ਹੀ ਹੋਣ ਉਹ ਨਾਨ ਡੈਮੋਕ੍ਰੇਟਿਕ ਕੰਟਰੀਜ਼ ਵੀ ਹੋ ਸਕਦੀਆਂ ਹਨ Now, a question arises that why do we need constitution? ਆਪਾਂ ਨੂੰ constitution ਦੀ ਜ਼ਰੂਰਤ ਹੀ ਕਿਉਂ ਆ ਰਾਈਟ ਕਹਿੰਦੇ ਦ ਕੌਨਸਟੀਟਿਊਸ਼ਨ ਸਵੇਅਰਸ ਸੈਵਰਲ ਪਰਪਸਿਸ ਆਪਣਾ ਕੌਨਸਟੀਟਿਊਸ਼ਨ ਆਪਾਂ ਨੂੰ ਬਹੁਤ ਸਾਰੇ ਫੰਕਸ਼ਨਸ ਪ੍ਰੋਵਾਈਡ ਕਰਦਾ ਗਾ ਜਿੱਦਾਂ ਕਿ ਇਟ ਟੈਲਸ ਅਸ ਅਬਾਊਟ ਦ ਫੰਡਾਮੈਂਟਲ ਨੇਚਰ ਆਫ ਅਵਰ ਸੁਸਾਇਟੀ ਆਪਣੀ ਸੁਸਾਇਟੀ ਦਾ ਫੰਡਾਮੈਂਟਲ ਨੇਚਰ ਬਾਰੇ ਆਪਾਂ ਨੂੰ ਦੱਸਦੀ ਆ ਇਟ ਐਨਾਲਾਈਜ਼ਸ ਦ ਵੇਰੀਅਸ ਆਰਗਨਸ ਆਫ ਗਵਰਨਮੈਂਟ ਇਹ ਗੌਰਮੈਂਟ ਦੇ ਵੇਰੀਅਸ ਆਰਗਨਸ ਨੂੰ ਐਨਾਲਾਈਜ਼ ਕਰਦੀ ਆ ਇਟ ਪ੍ਰੋਵਾਈਡਸ ਅ ਸੋਸ਼ਲ ਐਂਡ ਪੋਲੀਟੀਕਲ ਜਸਟਿਸ ਇਹ ਆਪਾਂ ਨੂੰ ਨਾਰਮਲ ਸਿਟੀਜ਼ਨਸ ਨੂੰ ਇੱਕ ਸੋਸ਼ਲ ਐਂਡ ਪੋਲੀਟੀਕਲ ਜਸਟਿਸ ਪ੍ਰੋਵਾਈਡ ਕਰਦੀ ਆ ਇਟ ਇਨਸ਼ਿਓਰਸ ਵੇਰੀਅਸ ਫੰਡਾਮੈਂਟਲ ਰਾਈਟਸ ਟੂ ਦੀ ਸਿਟੀਜ਼ਨਸ ਇਹ ਸਿਟੀਜ਼ਨਸ ਨੂੰ ਬਹੁਤ ਸਾਰੇ ਫੰਡਾਮੈਂਟਲ ਰਾਈਟਸ ਦਿੰਦੀ ਆ ਜਿਹੜੇ ਕਿ ਉਹਨਾਂ ਦੀ ਇੰਡੀਵਿਜੁਅਲਿਟੀ ਨੂੰ ਉਹਨਾਂ ਦੀ ਆਈਡੈਂਟਿਟੀ ਨੂੰ ਪ੍ਰੋਟੈਕਟ ਕਰਦੀ ਆ It also put limitations on the powers of government. ਇਹ government ਦੀਆਂ powers ਉੱਤੇ ਵੀ limitations put ਕਰਦੀ ਆ So, why do we need constitution? It serves several purposes like it tells us about the fundamental nature of our society. It analyzes various organs of the government. It provides social and political justice. It assures various fundamental rights to citizens and it put limitations on the powers of government. So now let's talk about the formation of Indian Constitution. So Indian Constitution ਬਣਨ ਲਈ ਬਹੁਤ ਸਾਰੇ ਪ੍ਰੋਸੈਸ ਫੋਲੋ ਕੀਤੇ ਗਏ 1934 ਦੇ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ INC ਇਟ ਮੇਡ ਦ ਡਿਮਾਂਡ ਫॉर ਕੌਨਸਟੀਟਿਊਐਂਟ ਅਸੈਂਬਲੀ ਅਤੇ ਉਸ ਤੋਂ ਬਾਅਦ 1934 ਤੋਂ ਬਾਅਦ ਦਸੰਬਰ 1946 ਦੇ ਵਿੱਚ ਇਸ ਆਈਡੀਆ ਨੂੰ ਡਿਸਕਸ ਕੀਤਾ ਗਿਆ ਇਟ ਵਾਸ ਕਨਵੇਨਡ ਇਨ ਦਸੰਬਰ 1946 ਐਂਡ ਇਨ ਬਿਟਵੀਨ ਦਸੰਬਰ 1946 ਐਂਡ ਨਵੰਬਰ 1949 the constituent assembly which was made it drafted a constitution for independent India so in 1934 INC made the demand for constituent assembly it was convened in December 1946 and in between of December 1946 and November 1949 the constituent assembly drafted the constitution for independent India do you know that Indian constitution ਨੂੰ ਬਣਨ ਲਈ ਕਿੰਨਾ ਟਾਈਮ ਲੱਗਿਆ ਆਪਣੇ ਕੌਨਸਟੀਟਿਊਸ਼ਨ ਨੂੰ ਬਣਨ ਲਈ 2 ਸਾਲ 11 ਮਹੀਨੇ ਅਤੇ 18 ਦਿਨ ਲੱਗੇ yes our Indian constitution took 2 years 11 months and 18 days to make and our constitution was adopted on 26 November 1949 and came into force on 26 January 1950 तो अपना कॉन्स्टिट्यूशन अडॉप्ट कदों होया सी 26 November 1949 and when does it came in force it came into force on 26 January 1950 now let's talk about the democracy in Nepal ਦੇ ਵਿੱਚ ਬਹੁਤ ਸਾਰੇ ਸਟਰਗਲਸ ਦੇਖੇ ਜਾ ਸਕੇ ਸੀ ਫॉर द ਡੈਮੋਕ੍ਰੇਸੀ ਨੇਪਾਲ ਹੈਡ ਵਿਟਨਸਡ ਸੈਵਰਲ ਸਟਰਗਲਸ ਫॉर ਡੈਮੋਕ੍ਰੇਸੀ ਦੇਰ ਵਰ ਪੀਪਲ ਸਟਰਗਲ ਇਨ 1999 ਦੇ ਵਿੱਚ ਪੀਪਲ ਸਟਰਗਲ ਹੋਇਆ ਸੀ ਜਿਹਦੇ ਰਾਹੀਂ ਇਸਟੈਬਲਿਸ਼ਮੈਂਟ ਹੋਈ ਸੀ ਕਿ ਡੈਮੋਕ੍ਰੇਸੀ ਦੀ ਅਤੇ ਉਹ 12 ਸਾਲਾਂ ਤੱਕ ਚੱਲੀ ਸੀ ਉਸ ਤੋਂ ਬਾਅਦ ਅਕਤੂਬਰ 2002 ਦੇ ਵਿੱਚ ਕਿੰਗ ਗਿਆਨੇਂਦਰ ਉਹ ਇੱਕ ਮਾਓਇਸਟ ਅਪਰਾਈਜ਼ਿੰਗ ਦਾ ਕਿੰਗ ਸੀਗਾ ਉਹਨੇ ਟੇਕ ਓਵਰ ਸ਼ੁਰੂ ਕੀਤਾ ਔਨ ਡਿਫਰੈਂਟ ਐਸਪੈਕਟਸ ਆਫ ਗਵਰਨਮੈਂਟ ਅਤੇ ਵਿਦ ਦੀ ਹੈਲਪ ਆਫ ਆਰਮੀ ਫਿਰ ਉਸ ਤੋਂ ਬਾਅਦ
ਜਿਹੜਾ ਕਿੰਗ ਸੀ, ਕਿੰਗ ਗਿਆਨੇਂਦਰ, ਉਹਨੇ ਫਾਈਨਲੀ 2005 ਦੇ ਵਿੱਚ ਫੈਬ 2005 ਦੇ ਵਿੱਚ ਗੌਰਮੈਂਟ ਨੂੰ ਟੇਕ ਓਵਰ ਕਰ ਲਿਆ ਸੀ, ਤਾਂ ਉਦੋਂ ਮੋਨਾਰਕੀ ਇਸਟੈਬਲਿਸ਼ ਹੋ ਗਈ ਸੀ। ਅਤੇ ਇਨ ਨਵੰਬਰ 2005 ਮਾਓਇਸਟ ਸੀਗੇ ਜਿਹੜੇ, ਉਹਨਾਂ ਨੇ ਸੈਵਰਲ ਪੋਲੀਟੀਕਲ ਪਾਰਟੀਜ਼ ਨੂੰ ਜੁਆਇਨ ਕਰ ਲਿਆ ਸੀ ਅਤੇ ਇੱਕ 12 ਪੁਆਇੰਟ ਐਗਰੀਮੈਂਟ ਨੂੰ ਸਾਈਨ ਕੀਤਾ ਸੀ। 2006 ਦੇ ਵਿੱਚ ਪੀਪਲਸ ਨੇ, ਲੋਕਾਂ ਨੇ ਆਪਦੀਆਂ ਮੂਵਮੈਂਟਸ ਸ਼ੁਰੂ ਕਰਤੀਆਂ ਸੀਗੀਆਂ ਫॉर ਡੈਮੋਕ੍ਰੇਸੀ, ਅਤੇ 2008 ਦੇ ਵਿੱਚ ਫਾਈਨਲੀ ਨੇਪਾਲ ਸੀ ਜਿਹੜਾ ਉਹ ਇੱਕ ਡੈਮੋਕ੍ਰੇਸੀ ਬਣ ਗਿਆ ਸੀ ਬਾਈ ਅਬੋਲਿਸ਼ਿੰਗ ਦੀ ਮੋਨਾਰਕੀ। ਸੋ ਲੈਟਸ ਸਮ ਅਪ ਦੀ ਡੈਮੋਕ੍ਰੇਸੀ ਇਨ ਨੇਪਾਲ. So what happened in Nepal? In 1990s, people began to start struggles for democracy, which led to establishment of democracy for 12 years. And after that, in 2002, the King Gyanendra, who was the Maoist king, he started to take over the government powers, and finally in Feb 2005, he took over all the government powers and monarchy was established. In November 2005, Maoists joined several political parties and signed a 12-point agreement. And afterwards, in 2006, people again began to start the movements for democracy, and in 2008, Nepal finally became a democracy by abolishing the monarchy. So now, there's a statement that Constitution defines the nature of country's political system. Explain. So we can see it with the example. So here we can take the example of Nepal, that we have studied in Nepal ਦੇ ਪੁਰਾਣੇ ਕੌਨਸਟੀਟਿਊਸ਼ਨ ਜਾਂ ਪਹਿਲਾਂ ਜਿਹੜਾ ਕੌਨਸਟੀਟਿਊਸ਼ਨ ਬਣਿਆ ਸੀ ਉਹਦੇ ਤੋਂ ਸਾਫ਼ ਪਤਾ ਲੱਗ ਸਕਦਾ ਕਿ ਕਿੰਗ ਸੀਗਾ ਜਿਹੜਾ, ਉਹਦਾ ਰੂਲ ਚੱਲ ਰਿਹਾ ਸੀ। ਦੇਅਰ ਵਾਜ਼ ਦੀ ਰੂਲ ਆਫ ਕਿੰਗ ਐਂਡ ਹਿਸ ਕਾਊਂਸਲ ਆਫ ਮਿਨਿਸਟਰਸ। ਅਤੇ ਹੁਣ ਜੇ ਆਪਾਂ ਇੰਡੀਆ ਦੀ ਗੱਲ ਕਰੀਏ ਤਾਂ ਇੰਡੀਆ ਨੇ ਹਮੇਸ਼ਾ ਡੈਮੋਕ੍ਰੇਟਿਕ ਫਾਰਮ ਆਫ ਗਵਰਨਮੈਂਟ ਹੀ ਅਡੋਪਟ ਕਰੀ ਹੈ, ਅਤੇ ਉਹਦੇ ਕੌਨਸਟੀਟਿਊਸ਼ਨ ਤੋਂ ਆਪਾਂ ਨੂੰ ਸਾਰਾ ਕੁਛ ਕਲੀਅਰ ਹੁੰਦਾ ਗਾ। ਐਂਡ ਆਪਣਾ ਕੌਨਸਟੀਟਿਊਸ਼ਨ ਹੈ ਜਿਹੜਾ, ਉਹ ਇੱਕ ਕਰੂਸ਼ੀਅਲ ਰੋਲ ਪਲੇ ਕਰਦਾ ਗਾ ਇਨ ਆਵਰ ਕੰਟਰੀਜ਼ ਫੰਕਸ਼ਨਿੰਗ. So we can say that Nepal's earlier constitution stated that there was king's rule, and India's constitution always stated that India have always adopted the democratic form of government. Now here comes a new term, that is federalism. Federalism ਕੀ ਹੁੰਦਾ? It refers to the existence of more than one level of government in country. ਮਤਲਬ ਜਦੋਂ ਇੱਕ ਦੇਸ਼ ਦੇ ਵਿੱਚ ਇੱਕ ਤੋਂ ਜ਼ਿਆਦਾ ਲੈਵਲ ਆਫ ਗਵਰਨਮੈਂਟਸ ਹੋਣ ਤਾਂ ਉਦੋਂ ਆਪਾਂ ਕਹਿੰਦੇ ਹਾਂ ਦੇਅਰ ਇਜ਼ ਅ ਫੈਡਰਲਿਜ਼ਮ। ਜਿੱਦਾਂ ਐਗਜ਼ਾਮਪਲ ਤੌਰ 'ਤੇ ਆਪਾਂ ਕਹਿ ਸਕਦੇ ਹਾਂ ਕਿ ਇੰਡੀਆ ਦੇ ਵਿੱਚ 3 ਟਾਇਰਡ ਗਵਰਨਮੈਂਟ ਆ, ਮਤਲਬ ਗਵਰਨਮੈਂਟ ਆ ਜਿਹੜੀ ਉਹ 3 ਲੈਵਲਸ ਦੇ ਵਿੱਚ ਡਿਵਾਈਡਡ ਆ, ਦ ਸੈਂਟਰਲ ਲੈਵਲ, ਦ ਸਟੇਟ ਲੈਵਲ ਐਂਡ ਪੰਚਾਇਤੀ ਰਾਜ। ਸੈਂਟਰਲ ਲੈਵਲ ਸਭ ਤੋਂ ਹਾਈਐਸਟ ਗਵਰਨਮੈਂਟ ਹੁੰਦੀ ਹੈ, ਸਟੇਟ ਲੈਵਲ ਜਿਹੜੀ ਸਟੇਟਸ ਨੂੰ ਦੇਖਦੀ ਆ, ਅਤੇ ਪੰਚਾਇਤੀ ਰਾਜ ਗਵਰਨਮੈਂਟਸ ਜਿਹੜੀ ਕਿ ਵਿਲੇਜਸ ਦੇ ਵਿੱਚ ਹੁੰਦੀ ਹੈ। ਨਾਓ ਵਾਟ ਇਜ਼ ਪਾਰਲੀਮੈਂਟਰੀ ਫਾਰਮ ਆਫ ਗਵਰਨਮੈਂਟ? ਪਾਰਲੀਮੈਂਟਰੀ ਫਾਰਮ ਆਫ ਗਵਰਨਮੈਂਟ ਕੀ ਹੁੰਦੀ ਆ? ਪਾਰਲੀਮੈਂਟਰੀ ਫਾਰਮ ਆਫ ਗਵਰਨਮੈਂਟ ਉਹ ਗਵਰਨਮੈਂਟ ਹੈ ਜਿਹਦੇ ਰਿਪਰੈਜ਼ੈਂਟੇਟਿਵਸ ਲੋਕਾਂ ਦੇ ਦੁਆਰਾ ਇਲੈਕਟ ਕੀਤੇ ਜਾਂਦੇ ਆ, ਅਤੇ ਉਹ ਯੂਨੀਵਰਸਲ ਐਡਲਟ ਫਰੈਂਚਾਈਜ਼ ਦੇ ਬੇਸਿਸ 'ਤੇ ਇਲੈਕਟ ਕੀਤੇ ਜਾਂਦੇ ਆ। ਪਾਰਲੀਮੈਂਟਰੀ ਫਾਰਮ ਆਫ ਗਵਰਨਮੈਂਟ ਇਜ਼ ਦੈਟ ਫਾਰਮ ਆਫ ਗਵਰਨਮੈਂਟ whose representatives are elected by the people on the basis of universal adult franchise. ਹੁਣ what is universal adult franchise? universal adult franchise ਹੁੰਦਾ ਗਾ right to vote ਹੁੰਦਾ ਗਾ to all the citizens who are above 18 years. ਮਤਲਬ 18 ਸਾਲ ਤੋਂ ਉੱਪਰ ਜਿੰਨੇ ਵੀ ਸਿਟੀਜ਼ਨਸ ਨੇ ਉਹਨਾਂ ਨੂੰ right to vote ਦੇਣਾ, ਉਹਨੂੰ ਆਪਾਂ ਕਹਿੰਦੇ ਹਾਂ universal adult franchise. Now what is separation of powers or decentralization? separation of powers ਨੂੰ decentralization ਵੀ ਕਿਹਾ ਜਾਂਦਾ। ਹੁਣ separation of powers ਨੇਮ ਤੋਂ ਹੀ ਪਤਾ ਲੱਗਦਾ ਵੀ powers ਦੀ separation, ਮਤਲਬ ਜਦੋਂ constitution ਦੇ accordingly ਮਤਲਬ ਗਵਰਨਮੈਂਟ ਦੀਆਂ ਪਾਵਰਸ ਨੇ ਜਿਹੜੀਆਂ ਉਹ 3 ਔਰਗਨਸ ਦੇ ਵਿੱਚ ਡਿਵਾਈਡਡ ਹੁੰਦੀਆਂ ਨੇ, ਜਿਹੜੇ ਅਤੇ ਕਿਹੜੇ 3 ਔਰਗਨਸ ਹੁੰਦੇ ਆ? ਲੈਜਿਸਲੇਟਿਵ, ਐਗਜ਼ੀਕਿਊਟਿਵ ਐਂਡ ਜੁਡੀਸ਼ਰੀ। ਲੈਜਿਸਲੇਚਰ ਹੁੰਦਾ ਜਿਹੜਾ ਉਹਨੂੰ ਆਪਾਂ ਕਹਿੰਦੇ ਹਾਂ ਲਾਅ ਮੇਕਿੰਗ ਬੋਡੀ ਆਫ ਦੀ ਗਵਰਨਮੈਂਟ। ਐਗਜ਼ੀਕਿਊਟਿਵ ਹੁੰਦਾ ਉਹ ਗਵਰਨਮੈਂਟ ਦਾ ਔਰਗਨ ਜਿਹੜਾ ਕਿ ਲਾਜ਼ ਲੈਜਿਸਲੇਚਰ ਦੁਆਰਾ ਬਣਾਏ ਗਏ ਲਾਜ਼ ਨੂੰ ਐਗਜ਼ੀਕਿਊਟ ਕਰਦਾ। ਅਤੇ ਜੁਡੀਸ਼ਰੀ ਦਾ ਕੀ ਫੰਕਸ਼ਨ ਹੁੰਦਾ? ਇਟ ਕੀਪਸ ਚੈੱਕਸ on the functioning of legislative and executive. ਮਤਲਬ ਕਿ ਉਹ ਲੈਜਿਸਲੇਚਰ ਅਤੇ ਐਗਜ਼ੀਕਿਊਟਿਵ ਦਾ ਪੂਰਾ ਰਿਕਾਰਡ ਰੱਖਦਾ ਗਾ that both of them should not misuse their powers. So legislature is the law making body, executive executes the laws made by legislature, and judiciary keeps a check on legislature and executive. And this separation of powers ensures a balanced power between them.
इस सुपरेशन ऑफ पावर्स है जिहड़ी इहदे नाल तिन्नों ऑर्गनस दे विच पावर्स दा बैलेंस रहिंदा। हुण आपां गल करांगे फंडामैंटल राइट्स दी। कहंदे कलोनीअल पीरियड्स तो लैके कलोनीअल रूल जिहड़ा इंडिया दे उत्ते 200 सालां लई रिहा सी, ਉਹਨੇ ਆਪਣੇ ਕੌਂਸਟੀਟਿਊਸ਼ਨ ਮੇਕਰਸ ਦੇ ਮਾਈਂਡ ਦੇ ਵਿੱਚ ਇੱਕ ਸ਼ੱਕ ਪੈਦਾ ਕਰਤਾ ਸੀਗਾ ਕਿ ਨੈਸ਼ਨਲਿਸਟ ਨੇ ਜਿਹੜੇ ਹੈ ਨਾ ਉਹਨਾਂ ਦੇ ਮਾਈਂਡਸ ਦੇ ਵਿੱਚ ਸ਼ੱਕ ਪੈਦਾ ਹੋ ਗਿਆ ਸੀ ਦੈਟ ਜਿੰਨੇ ਵੀ ਆਪਣੇ ਰਾਈਟਸ ਨੇ ਉਹ ਦੁਬਾਰਾ ਤੋਂ ਆਪਣੇ ਤੋਂ ਨਾ ਖੋਲੇ ਜਾਣ, ਇਸ ਲਈ ਉਹਨਾਂ ਨੇ ਰਿਟਨ ਰਾਈਟਸ ਗਰੰਟੀ ਕੀਤੇ ਅਗੇਂਸਟ ਦੀ ਮਿਸਯੂਜ਼ ਆਫ ਸਟੇਟ ਪਾਵਰ। ठीक है, colonial rule had created a suspicion of state in the minds of nationalists, and they wanted to ensure the set of written rights that would guarantee against the misuse of state power। The fundamental rights citizens ਨੂੰ protect ਕਰਦੇ ਆ against the arbitrary and absolute exercise of power। ਉਹ ਸਟੇਟ ਦੀ ਐਬਸੋਲਿਊਟ ਪਾਵਰ ਤੋਂ ਸਿਟੀਜ਼ਨਸ ਨੂੰ ਪ੍ਰੋਟੈਕਟ ਕਰਦੇ ਆ ਫੰਡਾਮੈਂਟਲ ਰਾਈਟਸ, ਅਤੇ ਮਿਨੋਰਿਟੀਜ਼ ਨੂੰ ਵੀ ਆਪਣੀ ਆਈਡੈਂਟਿਟੀ ਨੂੰ ਪ੍ਰੋਟੈਕਟ ਕਰਨ ਲਈ ਫੰਡਾਮੈਂਟਲ ਰਾਈਟਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਹੁਣ ਆਪਾਂ ਦੇਖਾਂਗੇ ਆਪਣੇ ਕਿਹੜੇ ਕਿਹੜੇ ਫੰਡਾਮੈਂਟਲ ਰਾਈਟਸ ਨੇ। ਆਪਣੇ ਕੋਲ 6 ਫੰਡਾਮੈਂਟਲ ਰਾਈਟਸ ਪ੍ਰੋਵਾਈਡ ਨੇ ਕੌਂਸਟੀਟਿਊਸ਼ਨ ਦੇ ਦੁਆਰਾ। ਕਿਹੜੇ ਕਿਹੜੇ 6 ਫੰਡਾਮੈਂਟਲ ਰਾਈਟਸ ਨੇ? ਫਸਟ ਹੈਗਾ ਰਾਈਟ ਟੂ ਇਕੁਐਲਿਟੀ, ਰਾਈਟ ਟੂ ਫਰੀडम, right against exploitation, right to freedom of religion, cultural and educational rights, and sixth हैगा right to constitutional remedies। and ਜਿਹੜਾ right to constitutional remedies ਆ ਉਹਨੂੰ heart and soul of Indian constitution ਵੀ ਕਿਹਾ ਜਾਂਦਾ। ਪਹਿਲਾਂ ਆਪਣੇ ਕੋਲ 7 ਫੰਡਾਮੈਂਟਲ ਰਾਈਟਸ ਹੁੰਦੇ ਸੀਗੇ, ਬਟ ਇੱਕ ਅਮੈਂਡਮੈਂਟ ਦੇ ਨਾਲ ਜਿਹੜਾ 7th constitutional right ਸੀ ਆਪਣਾ, ਜਿਹੜਾ ਕਿ ਸੀ right to property, ਉਹ ਹੁਣ ਐਬੋਲਿਸ਼ ਹੋ ਚੁੱਕਿਆ ਹੈਗਾ। ਅਤੇ ਹੁਣ ਰਾਈਟ ਟੂ ਪ੍ਰੋਪਰਟੀ ਇੱਕ ਕੌਂਸਟੀਟਿਊਸ਼ਨਲ ਫੰਡਾਮੈਂਟਲ ਰਾਈਟ ਨਹੀਂ ਹੈਗਾ, ਉਹ ਜਸਟ ਇੱਕ ਲੀਗਲ ਰਾਈਟ ਹੈ। ਠੀਕ ਹੈ, ਇਸ ਲਈ ਆਪਣੇ ਕੋਲ ਐਟ ਪ੍ਰੈਜ਼ੈਂਟ 6 ਫੰਡਾਮੈਂਟਲ ਰਾਈਟਸ ਨੇ। ਕਿਹੜੇ ਕਿਹੜੇ? ਰਾਈਟ ਟੂ ਇਕੁਐਲਿਟੀ, right to freedom, right against exploitation, right to freedom of religion, cultural and educational rights, and right to constitutional remedies। Now, just like fundamental rights, there are DPSPs in our constitution। ਫੰਡਾਮੈਂਟਲ ਰਾਈਟਸ ਦੀ ਤਰ੍ਹਾਂ ਆਪਣੇ ਕੌਂਸਟੀਟਿਊਸ਼ਨ ਦੇ ਵਿੱਚ ਡਾਇਰੈਕਟਿਵ ਪ੍ਰਿੰਸੀਪਲਸ ਆਫ ਸਟੇਟ ਪੋਲਿਸੀਜ਼, ਜਿਨ੍ਹਾਂ ਨੂੰ ਆਪਾਂ DPSP ਕਹਿੰਦੇ ਆ, ਉਹ ਪ੍ਰੋਵਾਈਡ ਕੀਤੇ ਗਏ ਨੇ। ਹੁਣ DPSP ਕੀ ਹੁੰਦੇ ਆ? ਡਾਇਰੈਕਟਿਵ ਪ੍ਰਿੰਸੀਪਲ ਆਫ ਸਟੇਟ ਪੋਲਿਸੀ ਕੀ ਹੁੰਦੀ ਆ? ਇਹ ਕੁਛ ਰੂਲਸ ਦੇ ਸੈੱਟ ਆ, ਰੂਲਸ ਨੇ ਇਹ ਜਿਹੜੇ ਕਿ ਗੌਰਮੈਂਟ ਦੇ ਉੱਤੇ ਕੁਛ ਲਿਮਿਟੇਸ਼ਨਸ ਪੁੱਟ ਕਰਦੀਆਂ ਨੇ ਤਾਂ ਕਿ ਗੌਰਮੈਂਟ ਦੀ ਪਾਵਰ ਬਹੁਤ ਜ਼ਿਆਦਾ ਨਾ ਵੱਧ ਜੇ। ਠੀਕ ਹੈ, these are set of certain rules which are put up on the government, which set up certain limitations on the government to control their extreme power। Now let's move towards our last topic of this chapter, that is secularism। Secularism ਕੀ ਹੁੰਦਾ? A secular state is a state which does not officially promotes any religion as their state religion। ਸੈਕੂਲਰਿਜ਼ਮ ਆਪਾਂ ਕਹਿ ਸਕਦੇ ਸੈਕੂਲਰ ਸਟੇਟ ਉਹ ਸਟੇਟ ਹੁੰਦੀ ਆ ਜਿਹੜੀ ਕਿ ਕਿਸੇ ਵੀ ਰਿਲੀਜਨ ਨੂੰ ਆਪਣੇ ਸਟੇਟ ਰਿਲੀਜਨ ਦੀ ਤਰ੍ਹਾਂ ਔਫੀਸ਼ੀਅਲੀ ਪ੍ਰਮੋਟ ਨਹੀਂ ਕਰਦੀ। ਜੇ ਆਪਾਂ ਸਿੰਪਲ ਵਰਡਸ 'ਚ ਗੱਲ ਕਰੀਏ ਤਾਂ ਸੈਕੂਲਰਿਜ਼ਮ ਮਤਲਬ ਹਰ ਇੱਕ ਰਿਲੀਜਨ ਨੂੰ ਇਕੁਅਲ ਰਿਸਪੈਕਟ ਪ੍ਰੋਵਾਈਡ ਕਰਨਾ, ਅਤੇ ਕਿਸੇ ਵੀ ਰਿਲੀਜਨ ਦੇ ਬੇਸਿਸ 'ਤੇ ਕੋਈ ਵੀ ਡਿਸਕ੍ਰਿਮੀਨੇਸ਼ਨ ਨਾ ਕਰਨਾ, ਉਹਨੂੰ ਆਪਾਂ ਕਹਿੰਦੇ ਹਾਂ ਸੈਕੂਲਰਿਜ਼ਮ। ਠੀਕ ਹੈ, ਸੈਕੂਲਰਿਜ਼ਮ ਮੀਨਸ ਗਿਵਿੰਗ ਇਕੁਅਲ ਰਿਸਪੈਕਟ ਟੂ ਆਲ ਦ ਰਿਲੀਜਨਸ ਐਂਡ there exists no discrimination on the basis of religion। For example, our India is a secular nation। ਇੰਡੀਆ ਦੇ ਵਿੱਚ ਕੋਈ ਵੀ official religion ਨਹੀਂ ਹੈਗਾ। ਇੰਡੀਅਨ ਨੇਸ਼ਨ ਕੋਈ ਵੀ ਰਿਲੀਜਨ ਨੂੰ officially ਆਪਦਾ official religion ਅਨਾਊਂਸ ਨਹੀਂ ਕਰਦੀ, ਅਤੇ ਇੰਡੀਆ ਦੇ ਵਿੱਚ ਹਰ ਇੱਕ ਰਿਲੀਜਨ ਦੀ ਇਕੁਅਲ ਰਿਸਪੈਕਟ ਹੁੰਦੀ ਆ। ਸੋ ਸੈਕੂਲਰਿਜ਼ਮ ਮੀਨਸ when a state does not officially promotes any religion as their state religion and there is no discrimination on the basis of religion, it is said to be a secular state। For example, India। So that's all for today's video। If you like the video, please like, share and subscribe the Bookworm Paradise for such effective and easy learning videos।